ਬਣਾ ਤੇ ਸਹੀ। ਤੈਨੂੰ ਪਾਉਣਾ ਜ਼ਿੱਦ ਦਿਲ ਦੀ ਮੈਂ ਵੀ ਵੇਖਦਾ ਕਿੱਦਾਂ ਨਹੀਂ ਮਿਲਦੀ। ਹੋਰ ਸੋਹਣੀਆਂ ਬਹੁਤ ਜੱਗ ਤੇ ਪਰ ਤੈਥੋਂ ਨੀ ਨਿਗਾਹ ਮੇਰੀ ਹਿਲਦੀ। ਹਾਉ ਕਦੇ ਨਾ ਕਦੇ ਤਾਂ ਸਾਡੇ ਟੱਕਰੇ ਅਸੀਂ ਬੇਵਜ੍ਹਾ ਨੀ ਤੇਰੇ ਪਿੱਛੇ ਖਬਰੇ। ਬਿੱਲੋ ਸੱਚੀਆਂ ਪ੍ਰੀਤਾਂ ਪਾਉਣਾ ਚਾਹੁੰਦੇ ਆ ਐਵੇਂ ਖਾਲੀ ਫੀਲਿੰਗਾਂ ਨੀ ਬਸ ਚੱਕਰੇ। ਸਾਨੂੰ ਖੁਸ਼ ਜਿਹਾ ਰਹਿਣਾ ਤੂੰ ਸਿਖਾ ਤੇ ਸਹੀ। ਗੱਲ ਕੋਈ ਮੁੱਕਦੀ ਮੁਕਾ ਤੇ ਸਹੀ। ਬਾਕੀ ਦੀਆਂ ਗੱਲਾਂ ਆਪਾਂ ਫੇਰ ਕਰਾਂਗੇ ਪਹਿਲਾਂ ਇਸ਼ਕ ਪਹੇਲੀ ਸੁਲਝਾ ਤੇ ਸਹੀ। ਅੱਖੀਆਂ ਨਾਲ ਅੱਖੀਆਂ ਮਿਲਾ ਤੇ ਸਹੀ ਸਾਡੀ ਸੁਣ ਆਪਣੀ ਸੁਣਾ ਤੇ ਸਹੀ। ਸਾਡੇ ਨਾਲ ਦਿਲ ਜੇ ਹਾਲਾਤ ਤੇ ਸਹੀ ਸਾਡੀ ਹੋ ਜਾ ਸਾਨੂੰ ਆਪਣਾ ਬਣਾ ਤੇ ਸਹੀ। ਅੱਖੀਆਂ ਨਾਲ ਅੱਖੀਆਂ ਮਿਲਾ